महाराज कहन लगे देखो इसे लिए पिछली दिन भाई साहब कथा कर रहे सन सिख हमेशा चढ़ती कला में रहा है। ये चढ़ती कला सानू मिली कितने बड़ी विस्तार में भाई साहब ने आपके नाल सांझ की गुरु ने चढ़ती कला दी है। तो जो भाई दया सिंह ने कहा ना कहन लगा महाराज भरे दे मन नाल महाराज आनंदपुर दे किले उपर ते महाराज मुगल फौजा ने कब्जा कर लिया होना है ते धन गुरु कलगीधर महाराज का पुत्र देखो इसलिए ते संगत गुरु के प्यार वाले चढ़ती कला में रहिंदे ने। धन गुरु कलगीधर महाराज कहन लगे ओ दया सिंह वह इटा दियां बनिया कंधा ते ओ कब्जा कर सकते ने पर जिहड़ा आनंदपुर साडे हिरदे विच वसदा है वह अज भी उस तरह आनंदी है। जिहड़ा आनंदपुर आनंद दे पुरे विच सी ना वह तो उस तरह अज भी आनंद है अज भी उहदे विच कोई फर्क नहीं आया उन्हां इटा दे उत्ते दीवारां दे उपर ते कब्जा कर सकदे ओ दया सिंह जिहड़ा आनंद साडे हिरदे विच है उहदे विच ते अज भी कोई फर्क नहीं वह उस तरह आनंद विच है। मेरे ख्याल यही स्पिरिट सी। आप अरदास विच कर वचन पढ़ते हैं जिन्हां सिंघां सिंघणियां धरवे सीस दिते बंद बंद कटाए खोपरियां लुहाइयां चरखरियां ते चढ़े ये धन गुरु कलगीधर पातशाह दी देण है। मावां ने मीर मन्नू दी जेल अंदर गल दे विच बच्चियां दे टोटे टोटे करवा के हार पवाए ने ते शाम दे वेले रह रास करके ये भैणां ये मावां ये अरदास करदियां है महाराज चार पैर दिन सुख दा बतीत होया मैं कहना कमाल कह लेना बड़ा सौख है कि सिखी कहें सिखी छड़ते हो इस्लाम कबूल कर लो नहीं तो फिर कहने लगे सिखी नहीं छड़नी तू जो करना कर ले गल विच मामा ने हार पवाए ने बच्चियां दे टोटे टोटे करवा के ते कह की रही है रह राज साहब का पाठ करके महाराज चार पैर दिन सुख का बतीत होया चार पैर लैन आई है सतगुरु जी भाणे अंदर सुखां दी बतीत करा लैणा उचारण करो श्री वाहिगुरु ये सपेट कितों आई भला धन गुरु कलगीधर महाराज देखो जिहड़ा ये वचन करदा भी दया सिंघा उन्हां दे वारां दे उत्ते उन्हां इटां दीआं कंधां दे उत्ते ते मुगल कब्जा कर सकदे ने पर जिहड़ा आनंदपुर जिहड़ी आनंद दे पुरे साडे हिरदे विच वसदी है उह अज वी उसे तरह जिस तरह कल सी ते महीना पहला सी ऐसे दाते दे चरणां नाल जुड़ बैठे। सो आओ एक बार फिर भाई गुरदास जी दे ये पावन वचन क्योंकि सतगुरु कृपा करन रहमत करन आपां ये भी अरदास करनी है महाराज पंथ नूं एक प्लेटफार्म ते खड़ा हो जाए क्योंकि गुरु के प्यार वाले गुरसिख उदों भी दो जगह नहीं होए जदों मीर मन्नू ने सिरां दे मुल पा दिते। कहिंदे एक ऐसा भी समा आया जदों उन्हें ऐलान किया ना सिख खत्म हो गए ते गिनती की ते कोई लभे ना भाई गोता सिंह गुरजा सिंह गरजा सिंह का इतिहास है ते कुछ को गिनती दे पर उदों भी सिख चढ़दी कला विच खालसे का राज उदों भी हो गया सब कुछ होने दे इन्ने नेरी चक्कर होने दे बावजूद गुरु ते टेक बराबर है। मैं जो वचन करना हूं अखीर विच शैतानी करने वाला शैतानी कर जाता है ते आपा लड़ते रहने और फिर पिछे हो के हसते रहते फस गए। गुरु कलगीधर पातशाह दे चरणां विच बैठे हो सकदा है बखेड़े हो पर जो साडे मूल सिद्धांत है ना उहदे ते पहरा जरूर दईए। साहिब जी वचन करदे ने गुरबाणी अंदर आपां गुरबाणी दी सेध लै लईए हो एकत्र मिलो मेरे भाई दुबदा दूर करो लिखाए गुरमुख बैठो सभा जे कोई दुबदा है गुरु कलगीधर महाराज के चरणों में अरदास करिए महाराज साडे ते कृपा कर पंथ विच एका हो गए ऐसी आपने कृपा करनी है रहमत करनी है क्योंकि केड़ा मसला है जेड़े विद्वान बैठन हल नहीं हो सकता
ਭਾਵੇਂ ਗੁਰਪੁਰਬ ਦਾ ਵੀ ਕਿਉਂ ਨਾ ਹੋਵੇ। ਜਿਹੜੇ ਕਹਿੰਦੇ ਨੇ ਕਿ ਆਪਾਂ 25 ਤਰੀਕ ਨੂੰ ਮਨਾਉਣਾ ਹੈ, ਉਹਨਾਂ ਨੂੰ ਵੀ ਮੁਬਾਰਕ ਹੈ। ਅਤੇ ਜਿਵੇਂ ਇੱਥੋਂ ਪ੍ਰਬੰਧਕਾਂ ਨੇ 5 ਤਰੀਕ ਦਾ ਐਲਾਨ ਕੀਤਾ, ਉਹਨਾਂ ਦਾ ਵੀ ਤਰਕ ਠੀਕ ਹੈ ਕਿ ਇਹਨਾਂ ਦਿਨਾਂ ਵਿੱਚ ਗੁਰੂ ਸਾਹਿਬਾਂ ਦੇ ਪਰਿਵਾਰ ਦੀਆਂ ਸ਼ਹਾਦਤਾਂ ਹੋਈਆਂ ਅਤੇ ਆਪਾਂ ਸ਼ਹਾਦਾਂ ਦੇ ਵਿੱਚ ਪ੍ਰਕਾਸ਼ ਦਿਹਾੜਾ ਕਿਵੇਂ ਮਨਾਈਏ, 5 ਜਨਵਰੀ ਨੂੰ ਮਨਾਉਣਾ। ਗੱਲ ਕਿਹੜਾ ਮਸਲਾ ਹੈ ਜਿਹੜਾ ਹੱਲ ਨਹੀਂ ਹੋ ਸਕਦਾ? ਸੋ ਆਪਾਂ ਬੈਠ ਕੇ ਸਤਿਗੁਰੂ ਧੰਨ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ ਵਿੱਚ ਆਪਾਂ ਅਰਦਾਸ ਕਰੀਏ, ਮਹਾਰਾਜ ਕੌਮ ਦੇ ਲੀਡਰਾਂ ਨੂੰ ਸਮਤ ਬਖਸ਼ੋ ਆਪਣੀ ਮੈਂ ਨੂੰ ਹੋਮੇ ਨੂੰ ਛੱਡ ਕੇ, ਤਾਂ ਜੋ ਇੱਕ ਪਲੇਟਫਾਰਮ 'ਤੇ ਖੜ੍ਹੇ ਹੋ ਕੇ ਆਪਾਂ ਸਾਰੇ ਗੁਰੂ ਦੀ ਦਿੱਤੀ ਮੱਤ ਅਨੁਸਾਰ ਤੇਰੇ ਚਰਨਾਂ ਨਾਲ ਜੁੜ ਸਕੀਏ। ਸੋ ਕਿਉਂਕਿ ਇੱਥੋਂ ਦੇ ਪ੍ਰਬੰਧਕਾਂ ਫੈਸਲਾ ਕੀਤਾ ਕਿ ਸ਼ਹਾਦਤ ਦੇ ਦਿਹਾੜੇ ਨੇ, ਆਪਾਂ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ 5 ਤਰੀਕ ਨੂੰ ਮਨਾਉਣਾ ਹੈ। ਸੋ ਉਸ ਦਿਨ ਵੀ ਆਪ ਜੀ ਨੇ ਬੜੇ ਪ੍ਰੇਮ ਨਾਲ ਹਾਜ਼ਰੀਆਂ ਭਰਨੀਆਂ ਜਿਵੇਂ ਅੱਜ ਭਰਨੀ, ਕਿਉਂਕਿ ਇਹ ਤਾਂ 5 ਦੀ ਅਤੇ 25 ਦੀ ਗੱਲ ਨਹੀਂ, ਇਹ ਤਾਂ ਮਹੀਨਾ ਹੀ ਐਸਾ ਹੈ ਧੰਨ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ ਨਾਲ ਜੁੜ ਕੇ ਬਤੀਤ ਹੋਵੇ। ਮਹਾਰਾਜ ਤੇਰੇ ਪਰਉਪਕਾਰ ਬੜੇ ਨੇ, ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ ਤੂੰ ਸਾਹਿਬ ਗੁਣੀ ਨਿਧਾਨਾ। ਮੈਂ ਪਿਛਲੇ ਦਿਨੀ ਬਚਨ ਕਰ ਰਿਹਾ ਸਰ, ਦੁਨੀਆਂ ਦਾ ਇਤਿਹਾਸ ਐਸਾ ਹੈ, ਬਾਤ ਮੁੱਕ ਜਾਂਦੀ ਹੈ, ਰਾਤ ਨਹੀਂ ਮੁੱਕਦੀ, ਪਰ ਸਾਡਾ ਗੁਰਸਿੱਖਾਂ ਦਾ ਗੁਰੂ ਸਾਹਿਬਾਂ ਦਾ ਇਤਿਹਾਸ ਐਸਾ ਹੈ, ਰਾਤ ਤੇ ਮੁੱਕ ਜਾਂਦੀ ਹੈ, ਬਾਤ ਨਹੀਂ ਮੁੱਕਦੀ, ਰਾਤ ਮੁੱਕ ਜਾਂਦੀ ਹੈ, ਬਾਤ ਨਹੀਂ ਮੁੱਕਦੀ। ਗੁਰੂ ਸਾਹਿਬਾਂ ਦਾ ਐਸਾ ਵਿਲੱਖਣ ਇਤਿਹਾਸ ਹੈ ਜਿਹਦੇ ਵਰਗਾ ਹੋਰ ਕੋਈ ਨਹੀਂ। ਜਿਸ ਕੰਟਰੀ ਵਿੱਚ ਤੁਸੀਂ ਬੈਠੇ ਹੋ, ਜਿਸ ਨੂੰ ਮੰਨਣ ਵਾਲੇ ਨੇ, ਇੱਕ ਹੀ ਉਹਨੇ ਸ਼ਹਾਦਤ ਦਿੱਤੀ ਨਾ, ਅੱਧਿਓ ਜ਼ਿਆਦਾ ਸੰਸਾਰ ਉਹਨਾਂ ਨੇ ਕ੍ਰਿਸਚਨ ਬਣਾ ਲਿਆ, ਤੁਹਾਡਾ ਇਤਿਹਾਸ ਤੇ ਸ਼ਹੀਦਾਂ ਨਾਲ ਭਰਿਆ ਫਿਰ ਚੱਪਾ ਚੱਪਾ। ਜੇ ਕਿਤੇ ਕੋਈ ਗਿਣਤੀ ਕਰਨ ਲੱਗੇ ਨਾ ਦਾਵਾ ਕਰੇ, ਮੈਂ ਦਾਅਵੇ ਨਾ ਕਹਿ ਸਕਦਾ, ਕਾਗਜ਼ ਖਤਮ ਹੋ ਸਕਦਾ, ਸਿਆਹੀ ਖਤਮ ਹੋ ਸਕਦੀ, ਕਲਮ ਖਤਮ ਹੋ ਸਕਦੀ, ਲਿਖਣ ਵਾਲਾ ਖਤਮ ਹੋ ਸਕਦਾ, ਪਰ ਇਹ ਸ਼ਹਾਦਤਾਂ ਦਾ ਸਫ਼ਰ ਇੰਨਾ ਲੰਮਾ, ਇਹ ਨਹੀਂ ਖਤਮ ਹੋ ਸਕਦਾ। ਅਤੇ ਕਿੱਡੀ ਫਿਰ ਇਹ ਮਾੜੀ ਗੱਲ ਬਦਕਿਸਮਤੀ ਨੇ, ਹੁਣ ਦਾ ਇੱਕ ਸ਼ਹੀਦ ਅਤੇ ਉਹ ਅੱਧੇ ਵੱਧ ਸੰਸਾਰ ਨੂੰ ਆਪਣੇ ਧਰਮ ਦੇ ਰੰਗ ਵਿੱਚ ਰੰਗ ਲੈਣ, ਅਤੇ ਸਾਡਾ ਪੋਟਾ ਪੋਟਾ ਸ਼ਹੀਦਾਂ ਦਾ ਕਣ ਕਣ ਸ਼ਹੀਦਾਂ ਦੇ ਖੂਨ ਨਾਲ ਡੁੱਲਿਆ ਪਿਆ, ਅਤੇ ਅਸੀਂ ਅਜੇ ਆਪਣੀ ਕੌਮ ਨੂੰ ਹੀ ਪ੍ਰੇਰਨਾ ਦੇਈ ਜਾਈਏ ਵੀ ਗੁਰੂ ਵਾਲੇ ਬਣੋ, ਗੁਰੂ ਕੇ ਸਿੱਖ ਬਣੋ, ਗੁਰੂ ਕੇ ਭਾਣੇ ਵਿੱਚ ਆ ਜਾਓ। ਆਪਾਂ ਇਹ ਵੀ ਅੱਜ ਅਰਦਾਸ ਕਰਨੀ ਹੈ, ਮਹਾਰਾਜ ਕਿਰਪਾ ਕਰਨੀ, ਸਾਨੂੰ ਵੀ ਆਪਣੇ ਚਰਨਾਂ ਨਾਲ ਜੋੜ ਲੈ, ਸਾਡੀ ਕੌਮ ਨੂੰ ਅਤੇ ਸਾਡੇ ਕੌਮ ਦੇ ਲੀਡਰ ਨੂੰ ਵੀ ਸਮਤ ਬਖਸ਼, ਤਾਂ ਜੋ ਸਹੀ ਫੈਸਲਾ ਕਰ ਸਕਣ। ਸੋ ਆਓ ਸਤਿਗੁਰੂ ਕਿਰਪਾ ਕਰਨ। ਕਲਗੀ ਵਾਲੇ ਪਾਤਸ਼ਾਹ ਸੰਸਾਰ ਦੇ ਗੁਰੂ ਬੜੇ ਨੇ, ਪੈਗੰਬਰ ਬੜੇ ਨੇ, ਕਲਗੀ ਵਾਲਾ ਗੁਰੂ ਇੱਕ ਹੀ ਹੈ। ਕਲਗੀ ਵਾਲਾ, ਕਲਗੀਆਂ ਤੇ ਬੜੀਆਂ ਨੇ, ਲਾਈਆਂ ਤੇ ਚਲੇ ਗਏ, ਰਾਜੇ ਮਹਾਰਾਜੇ ਲਾਉਂਦੇ ਹੋਣਗੇ, ਪਰ ਮਾਰੂਖਾਂ ਝਾਤੀ ਭਲਾ, ਜਦੋਂ ਕੋਈ ਕਲਗੀ ਵਾਲਾ ਕਹੇ ਤੇ ਕਿਸੇ ਰਾਜੇ ਮਹਾਰਾਜੇ ਕੋਈ ਝੂਠੇ ਗੁਰੂ ਵੱਲ ਕਿਸੇ ਹੋਰ ਵੱਲ ਧਿਆਨ ਜਾਂਦਾ ਕਿਸੇ? ਜਦੋਂ ਕਹਿੰਦੇ ਨਾ ਕਲਗੀ ਵਾਲਾ, ਤੇ ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵੱਲ ਧਿਆਨ ਕਰ ਜਾਂਦਾ। ਬਾਜ ਤੇ ਉਸ ਵੇਲੇ ਬਾਦਸ਼ਾਹ ਸਾਹ ਜਹਾਂਗੀਰ ਵੀ ਰੱਖਦਾ, ਸ਼ਾਹਜਹਾਨ ਵੀ ਰੱਖਦਾ, ਹੋਰ ਵੀ ਲੋਕ ਰੱਖਦੇ ਸਨ, ਅੱਜ ਵੀ ਹੋ ਸਕਦਾ ਬਾਜਾਂ ਦੀ ਲੜਾਈ ਕਰਾਈ ਜਾਂਦੀ ਰੱਖਦੇ ਨੇ, ਪਰ ਜਦੋਂ ਬਾਜਾਂ ਵਾਲਾ ਕਿਹਾ ਜਾਂਦਾ ਧਿਆਨ ਜਾਂਦਾ ਜਹਾਂਗੀਰ ਵੱਲ, ਸ਼ਾਹਜਹਾਨ ਜਾਂ ਹੋਰ ਕਿਸੇ ਵੱਲ ਨਹੀਂ। ਜਦੋਂ ਬਾਜਾਂ ਵਾਲੇ ਦੀ ਗੱਲ ਹੁੰਦੀ, ਕੁਝ ਗੁਰੂ ਕੇ ਪਿਆਰ ਵਾਲਿਆਂ ਨੇ ਸਤਿਗੁਰੂ ਨੂੰ ਐਸੇ ਨਾਮ ਦਿੱਤੇ ਜਿਹਦਾ ਕੋਈ ਸਾਨੀ ਨਹੀਂ। ਬਾਜਾਂ ਵਾਲੇ ਬੜੇ ਹੋਣਗੇ, ਪਰ ਜਦੋਂ ਗੁਰੂ ਕਾ ਪਿਆਰ ਵਾਲਾ ਬਾਜਾਂ ਵਾਲਾ ਕਹਿੰਦਾ ਨਾ, ਤੇ ਫਿਰ ਧੰਨ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ ਵੱਲ ਧਿਆਨ ਚਲੇ ਜਾਂਦਾ। ਲੀਲੇ ਦਾ ਸ਼ਾਹ ਅਸਵਾਰ, ਬਾਜਾਂ ਵਾਲਾ, ਤਾਜਾਂ ਵਾਲਾ, ਕਲਗੀ ਵਾਲੇ ਪਾਤਸ਼ਾਹ ਇੱਕ ਹੀ ਹੈ, ਉਹ ਹੈ ਧੰਨ ਗੁਰੂ ਗੁਰੂ ਗੋਬਿੰਦ ਸਿੰਘ ਸਤਿਗੁਰੂ ਪਾਤਸ਼ਾਹ। ਉਹ ਮਰਦ ਅਗੰਬੜਾ ਜਿਹਦੇ ਵਰਗਾ ਹੋਰ ਕੋਈ ਨਹੀਂ। ਸੋ ਆਪਾਂ ਸਾਹਿਬਾਂ ਦੀਆਂ ਅਸੀਸਾਂ ਲੈਣੀਆਂ, ਆਪਾਂ ਡੇਲੀ ਹਾਜ਼ਰੀ ਭਰਨੀ ਹੈ, ਸ਼ਹੀਦੀ ਦਿਹਾੜੇ ਚੱਲ ਰਹੇ 5 ਨੂੰ ਵੀ ਭਰਨੀ ਹੈ।
ਸੋ ਸਤਿਗੁਰ ਦੀਆਂ ਅਸੀਸਾਂ ਜਿਹਨਾਂ ਨੇ ਅੱਜ ਲਈਆਂ ਉਹ ਵੀ ਭਾਗਾਂ ਵਾਲੇ ਨੇ। ਸਤਿਗੁਰੂ ਕਿਰਪਾ ਕਰ, ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਾ ਹੈ ਸੋਈ ਪਲ ਮਾਨੋ, ਹਰ ਹਰ ਕਥਾ ਨਿਰਾਲੀ, ਸਾਹਿਬ ਉਹਨਾਂ ਸੇਵੇ ਹੈ ਜਮ ਡੰਡ ਸਹਾਈਐ, ਦੁਰਮਤ ਮੈਲ ਨਾ ਉਤਰੇ ਕਿਉਂ ਤੀਰਥ ਨਾਈਐ। ਕਹਿੰਦੇ ਬਾਹਰ ਦੀ ਮੈਲ ਤੇ ਲਾਹ ਲਈ, ਅੰਦਰ ਮਨ ਨੂੰ ਮੈਲ, ਜਨਮ ਜਨਮ ਕਿਸ ਮਨ ਕੋ ਮਲ ਲਾ ਗਈ, ਕਾਲਾ ਹੋਆ ਸਿਆਓ, ਉਹ ਤੇ ਉਦਾਂ ਹੀ ਲੱਗੀ। ਤੇ ਜੇ ਨਹਾਇਆ ਗੱਲ ਬਣਦੀ ਉਹ ਦਿਨ ਡੱਡੂ ਰਹਿੰਦੇ ਪਾਣੀ ਵਿੱਚ, ਉਹ ਤੇ ਪਤਾ ਨਹੀਂ ਕਿੰਨੀਆਂ ਚੁਬੀਆਂ ਮਾਰਦਾ, ਫਿਰ ਉਹਦੀ ਗੱਲ ਬਣ ਜਾ। ਅਖੀਰ ਵਿੱਚ ਸਾਹਿਬ ਬਚਨ ਕਰਦੇ ਨੇ, ਗੱਲ ਕਿੱਦਾਂ ਬਣਨੀ ਹੈ, ਭਾਈ ਗੁਰਦਾਸ ਜੀ ਬਚਨ ਕਰਦੇ ਐਸੀ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਆਪਾਂ ਅਰਦਾਸ ਕਰਨੀ, ਮਹਾਰਾਜ ਸਾਡੇ 'ਤੇ ਵੀ ਕਿਰਪਾ ਕਰ, ਸਾਡੀ ਵੀ ਆਪ ਦੇ ਚਰਨਾਂ ਨਾਲ, ਆਪ ਜੀ ਦੇ ਚਰਨਾਂ ਨਾਲ ਬਣ ਆਵੇ, ਅਸੀਂ ਬਿਦਾਵੀਏ ਨਾ ਰਹਿ ਜਾਈਏ, ਸਾਡੀ ਵੀ ਟੁੱਟੀ ਗੰਢ ਲਓ, ਆਪਣੇ ਚਰਨਾਂ ਨਾਲ ਜੋੜ ਲਓ। ਸੋ ਆਓ, ਗੁਰੂ ਕੀ ਸੰਗਤ ਵੱਲੋਂ ਬੇਅੰਤ ਮਾਇਆ ਗੁਰ ਸ਼ਬਦ ਭੇਟਾ ਹਾਜ਼ਰ, ਗੁਰੂ ਨਾਮ ਆਪ ਜਾਣਦੇ ਹੋ, ਖਜ਼ਾਨੇ ਭਰਪੂਰ, ਹੁਣ ਅਨੰਦ ਸਾਹਿਬ ਦਾ ਪਾਠ ਉਪਰੰਤ ਸਮਾਪਤ। ਸਾਡਾ
ਇਤਿਹਾਸਕ ਅਤੇ ਗੁਰਬਾਣੀ ਦੀਆਂ ਵਿਚਾਰਾਂ ਗੁਰਬਾਣੀ ਸ਼ਬਦ ਕੀਰਤਨ ਅਨੰਦ ਸਾਹਿਬ ਖੇਡ ਪਾਉਣੀਆਂ ਜਾ
ਚਲਿਆ ਕਰ ਕਦ ਮਲੇਖੇ ਵਿੱਚ ਲਾਉਣਾ ਆਦਰੋ ਧਰਮ ਗੁਰ ਸਿੱਖੇ ਜੀਵਾ ਗੁਰੂ ਗੁਰੂ ਚਰਣਾ ਦਾ ਪਿਆਰ ਭਰੋਸਾ ਬਾਣੀ ਬਾਣੀ ਦਾ ਪ੍ਰੇਮ ਬਖਸ਼ਣਾ ਪਾਤਸ਼ਾਹ ਜੀ ਕਿਰਪਾ ਕਰਕੇ ਸਮੂਹ ਖਾਲਸਾ ਪੰਥ ਅੰਦਰ ਏਕਤਾ ਵਰਤਾਉਣੀ ਸਮੂਹ ਖਾਲਸਾ ਪੰਥ ਦੀ ਚੜ੍ਹਦੀ ਕਲਾ ਕਰਨੀ ਜੀ ਪਾਤਸ਼ਾਹ ਮਨ ਬੂਟਾ ਤਨ ਛੱਤ
ਨਾਨਕ ਗੁਰ ਦਿਨ ਮਨ ਕਾ ਤਾਗ ਨਾ ਉਗੜੈਣ ਆਵਰਣਾ ਕੁੰਜੀ ਹੱਥ ਸੋਕਾ ਹੋ ਟਲ ਗੁਰ ਸੇਵਿਆ ਅਹਿਨਸ ਸਹਿਜ ਸੁਭਾਈ ਦਰਸ਼ਨ ਤਰਸੇ ਗੁਰੂ ਕੈ ਜਨਮ ਮਰਨ ਦੁਖ ਉਪੈ ਸੇਵਤ ਖਸਮ ਦੀ ਨੂਰਿਆ ਬਾਲ ਜਨਮ ਜਨਮ ਦੀ ਵਾਹਿਗੁਰੂ ਜੀ ਸੋਰਠ ਅਕਾਲ ਤਖ਼ਤ ਦੇ
ਹੈਡਗ੍ਰਾਮ ਸਾਹਿਬਾਨ ਭਾਈ ਸਾਹਿਬ ਸਿੰਘ ਸਾਹਿਬ ਮਲਕੀ ਸਿੰਘ ਜੀ ਦੂਟਾ ਵਿਖੇ ਪਹੁੰਚ ਰਹੇ ਹਨ। ਧਰਤੀ ਦੀਪ ਤੋਂ ਲੈ ਕੇ 7 ਤਰੀਕ ਤੱਕ ਹੋਰ ਸੰਗਤਾਂ ਵੱਲੋਂ ਕਥਾ ਦੁਆਰ ਨਾਲ ਕਿਰਿਆ ਕਰਨਗੇ। ਸੋ 30 ਤਰੀਕ ਨਵੇਂ ਸਾਲ ਦਾ ਸਵਾਗਤ ਜੋ ਹੈ ਸਵੇਰ ਦੇ ਪ੍ਰਕਾਸ਼ 4:30 ਵਜੇ ਹੁੰਦੇ ਹਨ। ਉਸ ਤੋਂ ਬਾਅਦ ਨਿੱਤ ਨਿੰਦੀਆਂ ਬਾਣੀਆਂ ਸੰਜੇ ਬਾਦੀ ਕੀਰਤਨ ਸ਼੍ਰੀ ਗੁਰੂ ਸਾਹਿਬ ਦੀ ਜਨਮ ਤੋਂ ਸ਼ੁਰੂ ਹੋ ਕੇ ਸਵੇਰ ਤੋਂ ਸ਼ਾਮਾਂ ਦੇ ਜੋ ਹਨ 12:30 ਵਜੇ ਤੱਕ ਇਸ ਤਰ੍ਹਾਂ ਚੱਲਣਗੇ ਨਵੇਂ ਸਾਲ ਦੇ ਸੰਬੰਧ ਵਿੱਚ। 1 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਸਵੇਰ ਤੋਂ 4:30 ਵਜੇ ਤੋਂ ਆਰੰਭ ਹੋ ਕੇ ਸ਼ਾਮ ਦੇ 9 ਵਜੇ ਤੱਕ, 5 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ 4:30 ਵਜੇ ਤੋਂ ਆਰੰਭ ਹੋ ਕੇ ਸ਼ਾਮਾਂ ਦੇ 9 ਵਜੇ ਤੱਕ ਜੋ ਗੁਰੂ ਸਾਹਿਬ ਦਾ ਜੋ ਪ੍ਰਬੰਧ। 7 ਤਰੀਕ ਨੂੰ ਅਨੰਦ ਪਾਠ ਸਾਹਿਬ ਦੇ ਭੋਗ ਪੈਣਗੇ। ਸੋ ਸਾਰੇ ਹੀ ਸਮਾਜ ਇਸ ਤਰ੍ਹਾਂ ਹੀ ਸਾਰੇ ਦਾ ਸਾਰਾ ਕਰਕੇ 5 ਤੋਂ 7 ਵਜੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਸਾਰਾ ਪੂਰਾ ਮਹੀਨਾ ਗੁਰੂ ਸਾਹਿਬ ਦੇ ਪਰਿਵਾਰ ਛੋੜਾ ਗੁਰੂ ਸਾਹਿਬਾਂ ਦੇ ਜਨਮਦਿਨ ਇਸ ਮੌਕੇ 'ਤੇ ਮਨਾਇਆ ਜਾ ਰਿਹਾ ਹੈ। ਸੋ 28 ਤਰੀਕ ਤੋਂ ਲੈ ਕੇ ਸਾਰੇ ਹੀ ਦਿਨਾਂ ਜੋ ਗੁਰੂ ਸਾਹਿਬਾਂ ਦੇ ਪਰਿਵਾਰ ਪਰ ਇਸ ਮੌਕੇ 'ਚ ਮਨਾਏ ਜਾਣਗੇ। ਸੋ ਜਿਸ ਵਿੱਚ ਭਾਈ ਸਾਹਿਬ ਗੁਰਘਰ ਦੇ ਅਕਾਲ ਤਖ਼ਤ ਸਾਹਿਬ ਸ਼੍ਰੀ ਗ੍ਰੰਥੀ ਸਾਹਿਬ ਜੀ ਪਹੁੰਚ ਰਹੇ ਹਨ। ਸੋ ਸੰਗਤਾਂ ਨੂੰ ਆਪਣੀ ਕਥਾ ਦੁਆਰਾ ਨਾਲ ਦੇਣਗੇ ਸਾਰੇ ਪ੍ਰੋਗਰਾਮਾਂ ਦੇ ਵਿੱਚ। ਸੋ ਸੰਗਤਾਂ ਨੂੰ ਬੇਨਤੀ ਹੈ ਬੱਚਿਆਂ ਨੂੰ ਸਕੂਲ ਹੋਣ ਦੇ